मिट्टी स्टॉल है, मिट्टी स्टॉल है। खोल लेना ब्रेक पकड़ के नहीं होना फिर भाई इन्वर्टर नु आजादी करती ओदी चूड़ियां मर गईਆਂ ਇੱਕ ਨਾ ਲਾਓ ਇਹਨੂੰ ਲਾਓ ਕੇ ਨਾਲ ਬੈਕ ਬਾਲ ਨੂੰ ਇਹਦਾ ਨਾ ਹਿਸਾਬ ਵੇਖੀ ਅੱਗੇ ਗੁਲਾਬ ਨੂੰ ਹੈਗਾ ਜਿਹੜਾ ਉਹ ਖਾਣੀ ਨਹੀਂ ਅੱਗੇ ਲਾਗ ਉੱਥੇ ਰੁਕ ਜਾਂਦੇ ਆ ਜਾਓ ਹੁਣ ਇੱਕ ਜਣਾ ਕਰ ਦਿਓ ਯਾਰ ਲੀਟਰ ਸਾਹਿਬ ਤਾਂ ਕਿੰਨ ਕਰਦਾ ਆਈ ਨਹੀਂ ਚੱਕ ਕੇ ਥੋੜੀ ਉਹ ਤਾਂ ਚੱਕ ਫਿਰ ਤੂੰ ਆ ਜੀ ਸੋਲੀ ਨਹੀਂ ਬਾਹਰ ਨਾ ਕੱਢ ਹੈਗਾ ਤੇ ਦੇ ਉਹਨਾਂ ਫਿਰ ਉਹ ਕੁਝ ਨਹੀਂ ਹੁੰਦਾ ਆਂਦੇ ਨਹੀਂ ਲੰਮਕਦਾ ਥੱਲੇ ਰਹਿ ਗਏ ਹਾਂ ਪਿੱਛੇ ਆ भाई जान तो जहान है टोटल जान ही कोई अच्छा तो भाई दोबारा जाने दे जा भाई आसपास जा जी बस कम है खड़ा इनसे जोर लगा दूंगा मैं बोले पर चल अच्छा इसका बदला है क्या कोई जा है सही अच्छे तरह भाई छोड़ दे नहीं है
ਬੰਦ ਹੋ ਗਈ ਬੈਕ ਸਾਈਡ ਤੋਂ ਗਈ ਬਸ ਆਪਾਂ ਤੇ ਹੀ ਜਾਣਾ ਬਸ ਇੰਨਾ ਤਾਂ ਨਹੀਂ ਜਿਹੜਾ ਦੇਣਾ ਹੀ ਨਹੀਂ ਇਹਨੇ ਦੇਣਾ ਹੀ ਨਹੀਂ ਹਾਂ ਇਹਨੇ ਦਸਤੀ ਤੇ ਦੁਬਾਰਾ ਇੱਥੇ ਕਿਹੜਾ ਲਿਓ ਇੱਥੇ ਖੋਲੋ ਕਾਰ ਬਸ ਭਾਈ ਕਾਰ ਜਿੱਥੇ ਮਰਜ਼ੀ ਟਾਈਟ ਕਰ ਇੱਥੇ ਅਗਾਂ ਨੂੰ ਚੱਕੋ ਖਾ ਸਾਈਡ ਤੋਂ ਥੱਲੇ ਨੱਪੋਗਾ ਠੀਕ ਹੋ ਗਿਆ ਭਾਈ ਚੱਕ ਕੇ ਲਿਓ ਚੱਕ ਉੱਥੇ ਲਿਓ ਉੱਥੇ ਸ਼ਾਮ ਬਸ ਚੱਲ ਠੀਕ ਹੈ ਇੱਥੇ ਤਾਂ ਹੁਣ ਜਾਂਦੇ ਪਏ ਆ ਅੱਛਾ ਅੱਲਾ ਖੈਰ ਰੱਖੇ ਆ ਜਾਵੇ ਸਾਨੂੰ ਰਾਹ ਦੱਸੀ ਜਾਓ ਰਾਹ ਤੁਸੀਂ ਨਾਲ ਲਈ ਆਓ ਜੇ ਨਾ ਹੋਰ ਚੱਕੋ ਨਾ ਲੱਗਦਾ ਉਹਦੇ ਚੱਕ ਲਓ ਕੀ ਹੋਇਆ ਤੂੰ ਨਿਗਾਹ ਕਿਉਂ ਨਹੀਂ ਰੱਖਦਾ ਇਹ ਕੋਈ ਚੱਕਿਆ ਨਹੀਂ ਜਾਂਦਾ ਯਾਰ ਦੋ ਬੰਦੇ ਯਾਰ ਹੋਰ ਹੱਥ ਲਾ ਚੱਕਣਾ ਕਿਹੜਾ ਚੱਕ ਰੱਖਣਾ ਇਹਦਾ ਇਹ ਯਾਰ ਢੱਕ ਲੈਂਦਾ ਥੱਲੇ ਮੈਂ ਉਤਾ ਚੱਕਣਾ ਚੱਕਾ ਮੈਂ ਤੇ ਪੁੱਛੇ ਹੀ ਉਹ ਬੰਦਾ ਉਹਦਾ ਚੱਕੀ ਜਾਂਦਾ ਨਾਲ